ਹੁਣ ਆਪਾਂ ਜਥੇਦਾਰ ਸੁਖਦੀਪ ਸਿੰਘ ਜੀ ਪਾਸੋਂ ਸ਼ਬਦ ਬਾਣੀ ਕੀਰਤਨ ਪ੍ਰੇਮ ਦੇ ਨਾਲ ਸਰਵਣ ਕਰੀਏ ਜੀ। ਜਿਹੜੀਆਂ ਸੰਗਤਾਂ ਅਜੇ ਵੀ ਫਰਸ਼ 'ਤੇ ਬੈਠੀਆਂ ਨੇ, ਮਾਤਾ ਵੋ ਆ ਜਾਓ ਅੱਗੇ ਨੂੰ, ਥੋੜ੍ਹਾ ਜਿਹਾ ਹੋਰ ਲੈ ਲਓ ਗੁਰੂ ਦੀਆਂ ਖੁਸ਼ੀਆਂ, ਭਰ ਲਓ ਝੋਲੀਆਂ ਆਨੰਦ ਦੇ ਨਾਲ, ਆਓ ਲਾਹੇ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਸ਼੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿੰਨ ਸੰਤਨ ਕੋ ਬੰਦਨਾ, ਸਿਰ ਚਰਨਨ ਭਗਤਾਰ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ, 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 ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ। ਸਾਰੀਆਂ ਬੀਬੇ ਰਾਣੀ ਗੱਜ ਕੇ ਬੋਲੋ ਭਾਈ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ। ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ। ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ। ਪੰਥ ਨਿਹਾਰੇ ਕਾਮਣੀ ਲੋਚਨ ਭਰੀ ਲਈ ਉਸਾਸਾ, ਉਰਨਾ ਭੀਜੈ ਪਗਨਾ ਖੀਸੈ, ਹਰ ਦਰਸ਼ਨ ਕੀ ਆਸਾ। ਸਰਬਤ ਸੰਗਤ ਮਾਈ ਭਾਈਓ, ਆਪ ਸਾਰੇ ਪ੍ਰੇਮੀ ਲੰਮੇ ਸਮੇਂ ਤੋਂ ਬੇਅੰਤ ਮਹਾਂਪੁਰਸ਼ਾਂ ਪਾਸੋਂ ਸਤਿਗੁਰੂ ਮਹਾਰਾਜ ਜੀਆਂ ਦੇ ਔਰ ਮਹਾਂਪੁਰਸ਼ਾਂ ਦੀ ਬਾਬਤ ਬਚਨ ਸਰਵਣ ਕਰ ਰਹੇ ਸੀ। ਸਾਧੂਆਂ ਦਾ ਇਸ ਸੰਸਾਰ ਦੇ ਵਿੱਚ ਆਉਣਾ ਆ ਕਰਕੇ ਭੁੱਲੇ ਭਟਕੇ ਜੀਵਾਂ ਨੂੰ ਸਿੱਧੇ ਰਾਹੇ ਪਾਉਣਾ, ਨਾਮ ਬਾਣੀ ਦੇ ਨਾਲ ਜੋੜਨਾ, ਸੇਵਾ ਕਰਨੀ, ਸੇਵਾ ਕਰਾਉਣੀ, ਇਹ ਸਾਰੀਆਂ ਵਿਚਾਰਾਂ ਸਮੇਂ ਸਮੇਂ ਅਨੁਸਾਰ ਆਪ ਸਰਬਤ ਸੰਗਤਾਂ ਨੇ ਸਰਵਣ ਕੀਤੀਆਂ ਨੇ। ਕੁਝ ਸਮਾਂ ਔਰ ਹੈ ਔਰ ਮਹਾਂਪੁਰਸ਼ ਮੌਜੂਦਾ ਸੰਤ ਮਹਾਰਾਜ ਸੰਤ ਬਾਬਾ ਮਹਿੰਦਰ ਸਿੰਘ ਜੀ ਕੁਝ ਸਮੇਂ ਵਿੱਚ ਹੀ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਦੇ ਲਈ ਸਟੇਜ 'ਤੇ ਪੁੱਜ ਜਾਣਗੇ।
और अपने मनोहर कमाए हुए बचना द्वारा संगत जी सांझ पाउणगे। महापुरशां दे पास ताकत है, कमाई है, अभ्यास है। जदों असी किसे कमाए हुए सेवा दी पुंज किसे महापुरश दे पास बैठदे हां तां साध संगत उथों सानू नाम दी झलक पवेगी। जिहड़ा कुछ साढ़े अंदर है असीं उह वरता दिंदे हां। दुनियावी किसी भी जीव दे कोल बैठ जाओ, उहनूं जैसियां गल्लां पसंद ने उहने वैसियां ही गल्लां आपदे अंदरों कढ़णियां ने। पर एक महापुरश दे पास आओ, महापुरश ने उही वचन करना है जो उन्हां दे अंदर है। उन्हां दे अंदर की है? जिन्ना सास गिरास ना विसरै, हर नामा मन मंत, तन से सेई नानका पूरन सोई संत। फिर वह दुध पुत दियां दातां देन वाले ने। संगते, भगत सूरदास जी नेत्रां तों दिखदा नहीं, पर नेत्र ऐसे ने परमेश्वर दे सचखंड पुरियां दे वी दर्शनां दा आनंद माणदे ने। बोलो सतनाम वाहिगुरू। हुण एक शाहूकार है भगते, अते उहदी पत्नी, घर दे विच कोई बालक नहीं, बच्चा नहीं। अरदासां करदे ने कि साडे बच्चा हो जाए। नारद जी आए ने, पुछना कीता है, लंबियां विचारां होईयां, भगवान दे दर ते गए और आख दिता कि तुहाडी किस्मत दे विच तां सत जन्मां तक एक भी पुत्र नहीं। बोलो सतनाम। ते संगते, समां बीतिया। एक दिन भगत सूरदास जी आपदी किंग बजा रहे ने, तार बजा रहे ने। नेत्रां तो यह संसार नहीं दिखता, पर निरंकार दिखता है। बजाउंदे बजाउंदे पहुंचे ने कि अज जो प्रशादा छका देवेगा, जितने प्रशादे छका देवेगा, उतनों उतने ही पुत्रां दी प्राप्ति हो जाएगी। बोलो सतनाम। ते ऐसे फिर महात्मा दी बजदी है किंगरी, मतवारे जोगी दी। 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 मतवारे जोगी दी बजदी है किंगरी, मतवारे जोगी दी। ते संगते पहुंचे ने। मैं संखेप दे विचे आप नू सरवण करवावां। महापुरश पहुंच चुके हन, समा सीमित है। भगत जियां ने चार प्रशादे छके और चार पुत्रां दा वचन कर दिता। समा बीते है, जिहदे सत जन्म पुत्र किस्मत दे विच नहीं, कर्मां दे विच नहीं, कोई ऐसा कर्म नहीं। अज समा पा पा के 12 साल चार पुत्र हो गए, आ गए। नारद जी देखते है, एक दिन चक्कर लगे है, आखन लगे, सेठ जी, शाहूकार जी, भगता, तेरी किस्मत विच कोई बच्चा नहीं, तू आंढ़ियां गवांढ़ियां दे बच्चे चुक के समा पास कर रहा है। कहिंदे नहीं, ये तो मेरी पुत्र ने। कहिंदे नहीं नहीं, तेरे तो सत जन्म। कहिंदे एक तार बजाउण वाला, किंगरी बजाउण वाला, अलमस्त फकीर, उन्हें बचन किते तां चार पुत्रां दी प्राप्ति हुई है। गुस्सा आया। नारद जी पहुंचे ने भगवान दे दर ते जाके, कहा मैं तुहाडा पुत्र हैं, तुसी मेरे आखे ते भी पुत्रां दी प्राप्ति नहीं कीती। वह एक तार बजाउंदा है, आपदी मस्ती च रहिंदा है, फकीर है, उन्हूं नेत्रां तो दिखदा नहीं, तुसी उहदे बचन ते चार पुत्रां दी प्राप्ति करवा दित्ती।
ਇਹ ਸੁਣ ਕੇ ਭਗਵਾਨ ਕਹਿੰਦੇ ਮੇਰਾ ਦਿਲ ਗਿਆ, ਮੈਨੂੰ ਦਿਲ ਲਿਆ ਕੇ ਦੇ, ਮੇਰਾ ਦਿਲ ਗਿਆ ਹੈ ਕੋਈ, ਰਾਮ ਪਿਆਰੋ ਗਾਵੈ ਤੋ ਸੰਗਤੇ ਨਾਰਦ ਭਜਿਆ। ਇਹ ਸੰਸਾਰ ਮਾਤ ਲੋਕ ਵਿੱਚ ਆਉਣਾ ਕਿ ਅੱਜ ਦਿਲ ਚਾਹੀਦਾ ਭਗਵਾਨ ਨੂੰ, ਦਿਲ ਦੀ ਲੋੜ ਪੈ ਗਈ ਹੈ। ਅਤੇ ਭਗਤ ਸੂਰਦਾਸ ਜੀ ਕਹਿੰਦੇ ਕੀ ਕਰਨਾ, ਕਹਿੰਦੇ ਭਗਵਾਨ ਨੂੰ ਦਿਲ ਚਾਹੀਦਾ, ਖੜ ਗਏ, ਕਹਿੰਦੇ ਲੈ ਇਉਂ ਕਰ ਮੇਰਾ ਦਿਲ ਲੈ ਜਾ। ਜਦੋਂ ਛੁਰਾ ਮਾਰਨ ਲੱਗੇ ਭਗਵਾਨ ਦਾ ਪ੍ਰਕਾਸ਼ ਹੋਇਆ, ਕਹਿੰਦੇ ਨਾਰਦਾ ਓਏ ਤੂੰ ਪੁੱਛਦਾ ਸੀ, ਤੂੰ ਇੱਕ ਫਕੀਰ ਦੇ ਆਖੇ ਲੱਗ ਕੇ ਭਗਵਾਨ ਨੇ ਚਾਰ ਪੁੱਤਰ ਕਿਉਂ ਦੇ ਦਿੱਤੇ? ਆ ਜਿਹੜੇ ਰੱਬ ਦੇ ਫਕੀਰ ਨੇ ਇਹ ਤਾਂ ਮੈਨੂੰ ਤਨ ਮਨ ਤਨ ਦਈ ਬੈਠੇ ਨੇ। ਬੋਲੋ ਸਤਨਾਮ ਵਾਹਿਗੁਰੂ। ਉਹ ਤੂੰ ਪੁਰੀਆਂ ਦੇ ਵਿੱਚੋਂ, ਪ੍ਰਲੋਕਾਂ ਦੇ ਵਿੱਚੋਂ ਦਿਲ ਲੈਣ ਦੀ ਖਾਤਰ ਇਸ ਮਾਤ ਲੋਕ ਦੇ ਵਿੱਚ ਆ ਗਿਆ, ਦਿਲ ਤੇਰੇ ਕੋਲੇ ਨਹੀਂ ਸੀ, ਓਏ ਤੂੰ ਆਪਦਾ ਕਿਉਂ ਨਾ ਦੇ ਦਿੱਤਾ? ਸੋ ਸੰਗਤੇ ਇਹ ਮਹਾਂਪੁਰਸ਼ਾਂ ਦਾ ਕਿਹਾ ਪਰਮੇਸ਼ਰ ਵੀ ਮੋੜ ਨਹੀਂ ਸਕਦਾ। ਖੰਡ ਪਾਠਾਂ ਦੀ ਕਿਤਨੀ ਲੜੀ ਚੱਲੀ, ਪਾਠ ਹੋਈ, ਸੰਗਤਾਂ ਆਈਆਂ। ਸੋ ਜਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਵੀ ਸਰਵਣ ਕਰਵਾਇਆ, ਜਿਤਨੇ ਇਹ ਪਾਠ ਹੋਏ ਤਕਰੀਬਨ ਸਾਰਿਆਂ ਨੂੰ, ਜਿਨ੍ਹਾਂ ਦੀਆਂ ਝੋਲੀਆਂ 'ਚ ਮਹਾਰਾਜ ਨੇ ਲਾਲਾਂ ਦੀ ਦਾਤ ਬਖਸ਼ੀ ਹੈ। ਬੋਲੋ ਸਤਨਾਮ। ਇਸ ਭੂਮੀ ਦੀ ਪਵਿੱਤਰਤਾ ਔਰ ਇਸ ਭੂਮੀ ਦੀ ਉਪਮਾ ਮੌਜੂਦਾ ਸੰਤ ਜੀ ਮਹਾਰਾਜ ਜਿਸ ਤਰ੍ਹਾਂ ਨਾਮ ਜਪਾ ਰਹੇ ਨੇ, ਸੇਵਾ ਕਰਵਾ ਰਹੇ ਨੇ, ਕਿਤੇ ਨਾਮ ਬਾਣੀ ਦੇ ਪ੍ਰਵਾਹ, ਕਿਤੇ ਗੁਰੂ ਕੇ ਲੰਗਰ, ਖੰਡੇ ਵਾਟੇ ਦੀ ਪਾਹੁਲ ਤਿਆਰ ਹੋ ਰਹੀ ਹੈ। ਇਹ ਸੰਪਰਦਾ ਤੋਂ ਬਰਸਾਏ ਮਹਾਂਪੁਰਸ਼ ਜਿਸ ਤਰ੍ਹਾਂ ਗੁਰਸਾਗਰ ਮਸਤੂਆਣਾ ਸਾਹਿਬ ਵਾਲਿਆਂ ਨੇ ਖੇਡਾਂ ਰਚਾਈਆਂ, ਸੰਸਾਰ ਦਾ ਭਲਾ ਕੀਤਾ, ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਜੀਆਂ ਨੇ ਭਲਾ ਕੀਤਾ, ਔਰ ਅੱਗੇ ਵੀ ਮਹਾਂਪੁਰਸ਼ ਉਸੇ ਤਰ੍ਹਾਂ ਭਲਾ ਕਰਦੇ ਨੇ। ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੇਰੀ ਪ੍ਰੀਤਮਾ ਪੜ ਕੇ ਪ੍ਰੇਮ ਨਾਲ ਤਾਰਨਾ। ਅਗਲਾ ਸਮਾਂ ਮਹਾਂਪੁਰਸ਼ਾਂ ਤੋਂ ਸਰਵਣ ਕਰਨਾ, ਗੱਜ ਕੇ ਬੋਲਿਆ ਕਰੋ ਸਾਰੇ ਪ੍ਰੇਮੀ, ਕੋਈ ਰਸਨਾ ਵਾਂਝੀ ਨਾ ਰਹਿ ਜੇ। ਸਦਾ ਲੱਗਦੇ ਰਹਿਣਗੇ ਮੇਲੇ ਬਈ ਯਾਦ ਵਿੱਚ ਤੇਰੀ ਪਿਆਰਿਆ, ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੇਰੀ ਪਿਆਰਿਆ, ਬੀਬੀਆਂ ਲੱਗਦੇ ਲੱਗਦੇ ਰਹਿਣਗੇ ਮੇਲੇ ਬਈ ਯਾਦ ਵਿੱਚ ਤੇਰੀ ਪਿਆਰਿਆ, ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੇਰੀ ਪਿਆਰਿਆ। ਲੱਗਦੇ ਰਹਿਣਗੇ ਯਾਦ ਵਿੱਚ ਤੇਰੀ ਪਿਆਰਿਆ, ਮੇਰੇ ਪਿਆਰੇ ਯਾਦ ਵਿੱਚ ਤੇਰੀ ਪ੍ਰੀਤਮਾ, ਮੇਰੇ ਪਿਆਰੇ ਯਾਦ ਵਿੱਚ ਤੇਰੀ ਪ੍ਰੀਤਮਾ, ਯਾਦ ਵਿੱਚ ਤੇਰੀ ਪ੍ਰੀਤਮਾ, ਯਾਦ ਵਿੱਚ ਤੇਰੀ ਪ੍ਰੀਤਮਾ। ਧੰਨ ਧੰਨ ਜੀ ਬਾਬਾ ਆਤਰ ਸਿੰਘ ਜੀ, ਧੰਨ ਧੰਨ ਜੀ ਬਾਬਾ ਈਸ਼ਰ ਸਿੰਘ ਜੀ, ਸਾਰੀਆਂ ਬੀਬੀਆਂ ਧੰਨ ਧੰਨ। ਲੱਗਦੇ ਰਹਿਣਗੇ ਮੇਲੇ ਬਈ ਯਾਦ ਵਿੱਚ ਤੇਰੀ ਪਿਆਰਿਆ, ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੇਰੀ ਪਿਆਰਿਆ। ਲੱਗਦੇ ਰਹਿਣ ਯਾਦ ਵਿੱਚ ਤੇਰੀ ਪਿਆਰਿਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।